महाराज के चरणों च मेरा प्रणाम है, हमेशा प्रणाम है। और संगतां मावा मेरिया बुजुर्ग साढ़े मेरे भैन भरा छोटे बच्चे और कला कला करिंदा जिहड़ा इस दिहाड़े लई अपना कर्म धर्म दोवें कमा रहा है, कितें सेवा कर रहा है, कितें भी विराजमान है। और आए हुए सब संत लोग ज्ञानी विज्ञानी ब्रह्म ज्ञानी मेरा प्रणाम है। और इस जगह के मुख सेवादार साढ़े बापू जी, मैं उन्होंने दो दफा मिलया पहलों, हमेशा चंगा लगता उन्होंने मिलना, सो मैं उन्होंने प्रणाम करदा। तो जे आप विचकार वाले भी जो बह जाओ और सारे ही बह जाओ तो फिर गल बनूगी, आ मूवी वाले भरा भी बैठन एक करी फिट करके नू अपने कैमरे नू, नहीं तो ऐसे तो फिर मैं चार पाँच बंदे नाल ही गल्ला कर सकदा, पिछे तो कुछ नहीं दिख रहा, फिर ना ही उधर मेरिया मावा बैठिया, क्योंकि मैं लगता इस तो खूबसूरत जगह होर कोई नहीं है जिथे बैठ के आप विचार सकते हैं, जिथे बह के आप भैन भरा माँ पुत आप गल कर सकते, इस तो सोहनी जगह ही है नहीं कोई होर, पर इस जगह के असूल है कुछ, इस जगह के असूल है कि मूवी वाला संगत दे ते वक्त दे विचाले नहीं आऊगा, ये मर्यादा है इस सभा की। कोई मेला हो लख मैं कह दूंगा भी भाई मेला है, कोई नहीं मैं बिच गेड़ा मार लूंगा, क्योंकि इतने मैं हमेशा कहना ना नचते सारे ही है, मैं हर स्टेज पर नचदा, पर हर घर की अपनी मर्यादा है। बाबा बुले शाह का अखाड़ा हों तो घुंगरू बन के नचते भी, अज उस स्कूल की गल है जिद चो ऐस 55 किलो मिट्टी की उपज हुई है, क्योंकि कितने भी चले जाने और बहुत खुश होकर जाने, बेफिक्र होकर जाने, जिम्मेवार बन के जाने, पर पता है दादे दादियों तो माँ बाप तो उस कुख तो उस 40 वरिया के पिछले सफर तो के ये साड़ी जड़ है और इतों असी हिलना नहीं, इस स्कूल की मर्यादा है। फिर यह कहता भी कंवर नचना पुत जी सद के नच, पर इधरले स्कूल च नचते हैं खंडे की धार से, जो गवैया पढ़ता ना पिड़ च के आ जाओ जिन्हें नचना खंडे की धार से, तब उत्थे आके फिर भुगतियां इस स्कूल दियाँ खेडा। सो मेरी बेनती है कि जे बैठ सकते हो और आप एक दूजे को देख सकीए, महसूस करिए तो गल अगे तो होइए। सो अज मैं लगता गाने तो की रह गए इतने, इतने आप थोड़ा संगीत नू महसूस करते हैं कि ये आत्मा नू किस लैवल तक लैके जा सकता है ये संगीत। और मावां नू भैणां नू बजुर्गों नू भरावां नू बेनती है कि इन्हां दरबारां जाके अख तां खुले ही ना, बस एक अद्धी माड़ा मोटा जे देखना देख लिया करी भी कमर साडा किहो जिहा, उहदू बाद कमर तो क्या लैणा बाबा, उदू बाद खेल आपकी डायरैक्ट, क्योंकि एनर्जी है, एनर्जी की खेल है सारी। सो आ गया महाराज जी तो और संगत तो कि एक बार अपने अंदरों बस कह दे कि परमात्मा साढ़े कमर तो सोहना गवाई, सो आज छेड़ते हैं कोई राग na
ਸਹਿਣਾ ਬਾਬਾ ਸਹਿਣਾ ਸਹਜੇ ਸਹਜੇ ਨਾਲ ਸਹਜੇ ਸਹਜੇ ਇਦਾਂ ਲੱਗਦਾ ਵੀ ਇਹ ਉਹ ਪੈਰ ਹੈ, ਇਹ ਉਹ ਅਸਰ ਹੈ ਜਾਂ ਇਹ ਉਹ ਐਨਰਜੀ ਹੈ ਜਿਹੜੀ ਇੱਕ ਗੁਰੂ ਦੇ ਸਿੱਖ ਨੂੰ ਚਾਹੀਦੀ ਹੈ। ਇਹ ਉਹ ਆਵਾਜ਼ ਹੈ, ਇਹ ਉਹ ਦ੍ਰਿਸ਼ ਹੈ। ਮੈਨੂੰ ਕੱਢ ਦਿਓ ਵਿੱਚੋਂ, ਮੈਨੂੰ ਨਾ ਰੱਖਿਓ।
ਕਿਉਂਕਿ ਜੇ ਮੈਨੂੰ ਰੱਖ ਲਿਆ ਵਿੱਚ ਫਿਰ ਫਿਰ ਇਹ ਚੋਂ ਕੱਖ ਨਹੀਂ ਨਿਕਲਣਾ, ਫਿਰ ਤਾਂ ਇਹਦੇ ਚੋਂ ਕੱਖ ਨਿਕਲਣਾ ਹੀ ਨਹੀਂ। ਜੇ ਅੱਖ ਬੰਦ ਕਰਕੇ ਭਾਵੇਂ ਇੱਕ ਘੜੀ ਲਈ ਇੱਕ ਪਲ ਲਈ ਇੰਨਾ ਆਪਣੇ ਆਪ ਨਾਲ ਗੱਲ ਕਰੀਏ ਕਿ ਯਾਰ ਕਿਤੇ ਉਹ ਤਾਂ ਨਹੀਂ ਹੈ ਜਿਹੜਾ ਚਾਹੀਦਾ ਮੈਨੂੰ, ਜਿਹੜਾ ਮਹਾਰਾਜ ਕਹਿੰਦੇ ਆ ਵੀ ਰੋਜ਼ ਕਿ ਕੋਈ ਤਨ ਦੁਖੀ ਕੋਈ ਮਨ ਦੁਖੀ ਕੋਈ ਚਿੰਤਾ ਚਿੱਤ ਉਦਾਸ ਥੋੜ੍ਹੇ ਥੋੜ੍ਹੇ ਸਭ ਦੁਖੀ ਇੱਕ ਸੁਖੀ ਹਰੀ ਕੇ ਦਾਸ, ਕਿਤੇ ਇਹ ਉਹਨਾਂ ਦੀ ਖੁਰਾਕ ਤਾਂ ਨਹੀਂ ਹੈ। ਆਕਾਰ ਦੇ ਵਿੱਚ ਬਾਬਾ ਬ੍ਰਹਮ ਕਹਿੰਦਾ ਜਦੋਂ ਕੋਈ ਸ਼ਬਦ ਆ ਜਾਂਦਾ ਨਾ ਸ਼ਬਦ ਤਾਂ ਉਹ ਤਾਂ ਕਹਿੰਦੇ ਇੱਕ ਧਿਰ ਬਣ ਜਾਂਦੀ ਹੈ, ਉਹ ਤਾਂ ਦੁਨੀਆ ਵਾਲੇ ਇਉਂ ਨਾ ਆਪਾਂ ਲੱਗ ਜਾਂਦੇ ਕਿ ਨਹੀਂ ਇਹ ਫਲਾਨੇ ਦਾ ਹੈ, ਇਹ ਫਲਾਨਾ ਹੈ, ਇਹ ਫਲਾਨਾ ਹੈ। ਪਰ ਕਹਿੰਦੇ ਜਦੋਂ ਇਕੱਲੀ ਆਵਾਜ਼ ਆ ਨਾ ਇਹਦਾ ਕੋਈ ਜ਼ਾਤ ਧਰਮ ਹੀ ਹੈ ਨਹੀਂ ਬਾਬਾ, ਇਹਦਾ ਕੋਈ ਜ਼ਾਤ ਧਰਮ ਹੀ ਹੈ ਨਹੀਂ, ਇਹਦਾ ਕੋਈ ਇੱਥੋਂ ਪਤਾ ਹੀ ਨਹੀਂ ਲੱਗਦਾ ਯਾਰ ਇਹ ਸਿੱਖ ਗਾ ਰਿਹਾ, ਇਹ ਕੋਈ ਬ੍ਰਾਹਮਣ ਗਾ ਰਿਹਾ, ਕੋਈ ਮੁਸਲਮਾਨ ਗਾ ਰਿਹਾ ਜਾਂ ਕੋਈ ਵੀ ਗਾ ਰਿਹਾ, ਐਂ ਲੱਗਦਾ ਵੀ ਇਨਸਾਨ ਗਾ ਰਿਹਾ ਔਰ ਉਹਦੇ 'ਚੋਂ ਆਪ ਗਾ ਰਿਹਾ, ਉਹਦੇ 'ਚੋਂ ਆਪ ਗਾ ਰਿਹਾ। ਸੋ ਇਸ ਤੋਂ ਕੀਮਤੀ ਸਮਾਂ ਹੈ ਨਹੀਂ, ਬਸ ਇਹ ਆਖਰੀ ਲਾਈਨ ਹੈ ਅਤੇ ਆਓ ਮੇਰੇ ਨਾਲ ਨਾਲ ਹੁਣ ਸਾਰੇ ਮੇਰੇ ਨਾਲ ਨਾਲ ਗਾਓਗੇ ਨਾ ਸਾਰੇ ਤੁਸੀਂ, ਹਾਂਜੀ ਮੇਰੇ ਨਾਲ ਨਾਲ ਸਾਰੇ ਗਾਓ। ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਸਾਧੂ ਦੀ ਕਮਾਈ ਬੋਲਦੀ ਜਿੱਥੇ ਬੈਠ ਜਾਣ, ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਸਾਧੂ ਦੀ ਕਮਾਈ ਬੋਲਦੀ ਉਹ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਸਾਧੂ ਦੀ ਕਮਾਈ ਬੋਲਦੀ ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਸਾਧੂ ਦੀ ਨਾਲ ਗਾ ਸਕਦੇ ਹੋ ਜੀ, ਲਾਓ ਨਾ ਆਵਾਜ਼। ਜਿੱਥੇ ਬੈਠ ਜਾਣ ਲੱਗ ਜਾਂਦੇ ਮੇਲੇ, ਵਾਹ ਵਾਹ ਸਦਾ ਚੜੇ ਰਹਿੰਦੇ ਨਾਮ ਵਾਲੀ ਰੇਲੇ, ਉਹ ਸਦਾ ਚੜੇ ਰਹਿੰਦੇ ਨਾਮ ਵਾਲੀ
سادو دی کمائی بول دی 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 او سادو دی کمائی بول دی سادو دی کمائی بول دی سادو دی کمائی بول دی او سادو دی کمائی بول دی جتھے بیٹھ جان لگ جاندے میلے ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ ਕਿ ਜਿਨ੍ਹਾਂ ਦੀਆਂ ਅੱਖਾਂ ਖੁੱਲੀਆਂ ਬੰਦ ਕਰ ਲਓ ਹੋਰ ਕੀ ਲੈਣਾ ਹੈ ਖੱਬੇ ਸੱਜੇ ਅੱਗੇ ਪਿੱਛੇ ਕੀ ਹੋ ਰਿਹਾ ਹੋਣ ਦੇ ਜੋ ਹੁੰਦਾ ਹੈ ਪਰ ਅੱਖਾਂ ਬੰਦ ਕਰ ਲਾ ਆਪਣੇ ਆਪ ਤੋਂ ਬਿਨਾਂ ਦੇਖ ਹੀ ਨਾ ਕਿਸੇ ਮੈਨੂੰ ਤਾਂ ਐਂ ਵੀ ਲੱਗਦਾ ਕਿ ਆਹ ਜਿਹੜਾ ਵਾਹਿਗੁਰੂ ਆ ਨਾ
ਹਰ ਗੱਲ ਚ ਇਹੀ ਕਹਿ ਰਿਹਾ ਨਾ ਭਾਈ ਵਾਹ ਗੁਰੂ ਵਾਹ ਔਰ ਫਿਰ ਤਾਂ ਹਰ ਵੇਲਾ ਹੀ ਵਾਹ ਗੁਰੂ ਹੈ ਹਰ ਵੇਲਾ ਵਾਹ ਗੁਰੂ ਹੈ ਅੱਜ ਇਹ ਪ੍ਰੋਮਿਸ ਕਰੀਏ ਕਿ ਮੇਰੇ ਘਰੇ ਜਿਹਨੂੰ ਮੈਂ ਖੁਸ਼ੀ ਕਹਿੰਦਾ ਉਹ ਆਵੇ ਮੇਰੇ ਘਰੇ ਜਿਹਨੂੰ ਮੈਂ ਗਮੀ ਕਹਿੰਦਾ ਉਹ ਆਵੇ ਤੇ ਮੈਂ ਵੈਲਕਮ ਕਰੂੰਗਾ ਇੱਕੋ ਹੀ ਸ਼ਬਦ ਕਹਿ ਕੇ ਇੱਕੋ ਹੀ ਗੁਰਮੰਤਰ ਜਪ ਕੇ ਵਾਹਿਗੁਰੂ ਵਾਹਿਗੁਰੂ ਜੇ ਘਰ 'ਚ ਕਿਸੇ ਜੀ ਦੀ ਲਾਸ਼ ਪਈ ਹੈ ਤਾਂ ਮੈਂ ਕਹੂੰਗਾ ਵਾਹਿਗੁਰੂ ਕਿਆ ਖੇਡਾਂ ਤੇਰੀਆਂ ਮੈਨੂੰ ਨਹੀਂ ਸਮਝ ਆਈ ਇਹ ਖੇਡ ਆਪਣੀ ਸੋਚ ਤੋਂ ਉੱਪਰ ਦੀ ਸੋਚ ਨੂੰ ਕਹਿੰਦਾ ਨਾ ਵਾਹ ਕਿਆ ਬਾਤ ਹੈ ਫਲਸਫਾ ਹੀ ਹੈ ਨਾ ਕਿ ਵਾਹ ਆ ਮੇਰੇ ਕੋਲ ਨਹੀਂ ਹੈ ਜੋ ਤੇਰੇ ਕੋਲ ਹੈ ਔਰ ਯਾਰ ਧਰਮ ਨਾ ਜਦੋਂ ਸੱਚੀਓ ਇੱਕ ਇੱਕ ਪਲ ਤੇ ਇਹੀ ਹੋਣ ਲੱਗ ਗਿਆ ਵੀ ਵਾਹ ਗੁਰੂ ਉਸ ਤੋਂ ਬਾਅਦ ਕੀ ਰਹਿ ਗਿਆ ਬਾਬਰ ਜੋ ਲੱਗਦਾ ਜਦੋਂ ਨੌ ਸੱਸ ਮਾਵਾਂ ਧੀਆਂ ਬਣ ਕੇ ਰਹਿੰਦੀਆਂ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਸਕੀਰੀਆਂ ਅੰਦਰੋਂ ਨੇਕੀ ਹੈ ਭਾਈਚਾਰਾ ਹੈ ਉਹ ਸਾਂਝ ਹੈ ਉਹ ਮੁਹੱਬਤ ਹੈ ਤੇ ਲੱਗਦਾ ਵੀ ਫਿਰ ਕੋਈ ਵੇਲਾ ਐਸਾ ਹੋਊ ਜਦੋਂ ਨਹੀਂ ਕਵਾਂਗੇ ਵਾਹਿਗੁਰੂ ਵਾਹਿਗੁਰੂ ਹੈ ਵਾਹਿਗੁਰੂ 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 ਵਾਹਿਗੁਰੂ
ਵਜ ਕੇ سنگت محسوس بابا اے چھوڑ گیا بندارا اوے ہٹڑی چھوڑ گیا بندارا ہٹڑی چھوڑ گیا چھوڑ گیا اس ہٹڑی دے نو دروازے اس ہٹڑی دے واہِ گرو واہِ گرو
آج جو ایک کلام ہے تکیا میں بابر دے دربار ایک مستانہ جوگی میں آپ دی بات تو سنے بے بے تو تے تسی بھی سارے نے سنیا ہونا ہے وہ شبد ضرور کیونکہ پہلا تو فقیر مہاپرشاں دیاں سبھاواں چ اے شبد اے بھجن یہ گایا جاتا ہے اکثر بہت سارے مہاپرشاں دی زباناں سنیا دوباناں چ سو آ جاؤ آپ وہ سانجھے کرتے ہیں سارے
ਔਰ ਉਸ ਗੀਤ ਤੋਂ ਪਹਿਲਾਂ ਨਾ ਇੱਕ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਸੱਚ ਹੈ ਇਹ ਗੀਤ ਗਾਉਣੇ ਹੁੰਦੇ ਆ ਸਟੇਜ ਤੇ ਕਿ ਮੈਂ ਉਹਦੀਆਂ ਗੱਠੜੀਆਂ ਬੰਨ ਬੈਠਾ ਜਿਹੜਾ ਨਾਲ ਨਹੀਂ ਜਾਣਾ ਉਹ ਗੀਤ ਤੁਸੀਂ ਯਕੀਨ ਮੰਨਿਓ ਮੈਂ ਇੱਧਰਲੇ ਪਾਸੇ ਕਿਤੋਂ ਖਾੜਾ ਲੱਗ ਗਿਆ ਕੁਟੀਆ 'ਚ ਅਤੇ ਕੋਈ ਦੋ ਰਾਤ ਦੇ ਦੋ ਢਾਈ ਵਜੇ ਦਾ ਟਾਈਮ ਹੋਣਾ ਮੈਂ ਗਿਆ ਬੇਬੇ ਕੋਲ ਦੁੱਧ ਪੀਤਾ ਮੈਂ ਚਾਰ ਕੁ ਵਜੇ ਫਿਰ ਦਿੱਲੀ ਨੂੰ ਜਾਣਾ ਸੀ ਪ੍ਰੋਗਰਾਮ ਲਈ ਤੁਰਨਾ ਸੀ ਦੋ ਘੰਟਿਆਂ ਬਾਅਦ ਤਾਂ ਮੇਰੀ ਮਾਂ ਨੇ ਮੈਨੂੰ ਇੱਕ ਬੜੀ ਕਮਾਲ ਦੀ ਗੱਲ ਕਹੀ ਉਸ ਰਾਤ ਨੂੰ ਕਹਿੰਦੀ ਪੁੱਤ ਕਹਿੰਦੀ ਧਿਆਨ ਹੈ ਕਿ ਕਮਾਈ ਕਾਹਦੀ ਕਰ ਰਹੇ ਹਾਂ ਜਿਹੜੀ ਪੂੰਜੀ ਇਕੱਠੀ ਕਰ ਰਹੇ ਹਾਂ ਦਿਨ ਰਾਤ ਜਿਹਦੇ ਲਈ ਲਾ ਰਹੇ ਹਾਂ ਧਿਆਨ ਹੈ ਨਾ ਕਿ ਸੱਚ ਕੀ ਹੈ ਅਤੇ ਝੂਠ ਕੀ ਹੈ ਹੁਣ ਮੈਂ ਜਿਵੇਂ ਗੂੰਗੇ ਦੀ ਮਾਂ ਜਾਣਦੀ ਹੈ ਗੂੰਗੇ ਦੀਆਂ ਤਾਂ ਗੂੰਗਾ ਵੀ ਤਾਂ ਜਾਣਦਾ ਨਾ ਕਿ ਮਾਂ ਤਾਂ ਗੂੰਗੇ ਦੀ ਹੈ ਤਾਂ ਹੁਣ ਸਮਝ ਆਉਂਦੀ ਹੈ ਕਿ ਯਾਰ ਮਾਂ ਕੀ ਕਹਿੰਦੀ ਹੈ ਅਤੇ ਮਾਂ ਨੇ ਕਿੱਥੋਂ ਸਿੱਖਿਆ ਉਹ ਸਾਡੀਆਂ ਸਭ ਦੀਆਂ ਮਾਵਾਂ ਨੇ ਸਾਡੇ ਬਾਪੂਆਂ ਨੇ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੇ ਇਹਨਾਂ ਨੇ ਕਿੱਥੋਂ ਸਿੱਖਿਆ ਇੱਥੋਂ ਹੀ ਤਾਂ ਸਿੱਖਿਆ ਨਾ ਕਿ ਕਿਰਾਏ ਦੀਆਂ ਜਾਣੀ ਪਰ ਸਵਾਦ ਤਾਂ ਹੈ ਯਾਰ ਜੇ ਕਿਰਾਏ ਦੀਆਂ ਜਾਣੀਏ ਮਿਲਣਾ ਤਾਂ ਸਾਰਿਆਂ ਨੂੰ ਮਿਲਦਾ ਤਾਂ ਮੈਨੂੰ ਦੋ ਘੰਟਿਆਂ ਦਾ ਚਾਰ ਚਾਰ ਪੰਜ ਪੰਜ ਲੱਖ ਹੈ ਇਹ ਇਸ ਮਿਲਣ ਨਾਲ ਜਾਂ ਕੋਈ ਕੋਈ ਰਿਕਸ਼ਾ ਚਲਾਉਣ ਵਾਲਾ ਭਰਾ ਹੈ ਹੁਸ਼ਿਆਰਪੁਰ 'ਚ ਇੱਥੇ ਉਹ ਸਾਰਾ ਦਿਨ ਖਾਸੀ ਮਿਹਨਤ ਕਰਨ ਤੋਂ ਬਾਅਦ 500-700 ਲੈ ਕੇ ਜਾਂਦਾ ਉਹ ਹੁਣ ਤੁਸੀਂ ਇਹ ਥੋੜ੍ਹਾ ਨਾਪ ਸਕਦੇ ਹੋ ਵੀ ਕਮਰ ਵੱਡਾ ਹੈ ਅਤੇ ਰਿਕਸ਼ੇ ਵਾਲਾ ਛੋਟਾ ਹੈ ਐਂ ਤਾਂ ਇੰਨਾ ਹੋ ਸਕਦਾ ਦੁਨੀਆ ਕਿੱਥੇ ਨਾਪਦੀ ਫਿਰਦੀ ਹੈ ਦੁਨੀਆ ਕੱਪੜੇ ਵਹਿੰਦੀ ਫਿਰਦੀ ਹੈ ਕਿ ਇਹਦੇ ਮਹਿੰਗੇ ਹੈ ਇਹਦੇ ਕੋਲ ਕਾਰ ਆ ਇਹ ਵੱਡਾ ਬੰਦਾ ਹੈ ਮੈਨੂੰ ਲੱਗਦਾ ਉਹ ਲੋਕ ਬੜੀ ਵੱਡੀ ਗਲਤੀ 'ਚ ਨੇ ਉਹ ਲੋਕ ਬੜੀ ਵੱਡੀ ਗਲਤੀ 'ਚ ਆ ਜਿਹੜੇ ਨਵਾਂ ਘਰ ਬਣੇ ਅਤੇ ਬਾਹਲਾ ਚਾ ਕਰਦੇ ਆ ਦਿਖਾਉਂਦੇ ਨਹੀਂ ਫਿਰਦੇ ਹੁੰਦੇ ਬਾਥਰੂਮ ਆਹ ਦੇਖੋ ਜੀ ਆਹ ਫਲਾਨੀਆਂ ਸੀਟਾਂ ਨੇ ਆਹ ਫਲਾਨਾ ਹੈ ਆਹ ਫਲਾਨਾ ਜਿਹੜੇ ਲੋਕ ਕਾਰਾਂ ਦੀਆਂ ਫੋਟੋਆਂ ਪਾਉਂਦੇ ਆ ਕਿ ਮੈਂ ਆਹ ਗੱਡੀ ਲੈ ਲਈ ਜਾਂ ਕਈ ਤਾਂ ਕੱਪੜਿਆਂ ਵਾਲੀ ਦੁਕਾਨ 'ਤੇ ਜਾ ਕੇ ਕੱਪੜੇ ਵੀ ਦਿਖਾਈ ਜਾਂਦੇ ਹੁੰਦੇ ਮੈਂ ਆਹ ਕੱਪੜੇ ਲੈ ਰਿਹਾ ਇਹ ਮੈਂ ਪਾਉਣੇ ਆ ਹੈਗੇ ਮੇਰੇ ਹੀ ਹੈ ਬਗਾਨੇ ਨਹੀਂ ਹੈ ਪਰ ਝੂਠ ਨਹੀਂ ਬੋਲ ਸਕਦੇ ਬਾਹਲੇ ਵੱਡੇ ਭੁਲੇਖੇ 'ਚ ਫਿਰਦੇ ਆ ਉਹ ਲੋਕ ਜਿਹੜੇ ਇਹਨਾਂ ਪੱਖਿਆਂ 'ਤੇ ਆਪਦਾ ਨਾਂ ਲਿਖਾਉਂਦੇ ਫਿਰਦੇ ਆ ਜੀ ਹਜੇ ਉਹਨਾਂ ਕੋਲ ਫੁਰਸਤ ਹੀ ਨਹੀਂ ਹੋਰ ਕੰਮ ਨੂੰ ਜਿਹੜੇ ਕਹਿੰਦੇ ਫਿਰਦੇ ਆ ਵੀ ਪੱਖਾ ਦਿਆਉਂਗਾ ਜੀ ਲਵਾਉਂਗਾ ਵੀ ਜ਼ਰੂਰ ਪਰ ਨਾਂ ਜ਼ਰੂਰ ਲਿਖਿਓ ਜੀ ਉੱਤੇ ਹੈਂਜੀ ਤਾਂ ਸਾਡੀਆਂ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਨਾਲ ਜਿਹਨਾਂ ਨਾਲ ਜ਼ਿੰਦਗੀ ਬਣਦੀ ਹੈ ਪੂਰੀ ਉਹਨਾਂ ਦਾ ਨਿਚੋੜ ਹੈ ਗੀਤ ਕਿ ਮੈਂ ਉਹਦੀਆਂ ਗੱਠੜੀਆਂ ਬੰਨ ਬੈਠਾ ਜਿਹੜਾ ਨਾਲ ਨਹੀਂ ਜਾਣਾ ਤਾਂ ਕਿਵੇਂ ਉਲਝਦੀ ਹੈ ਮਾਇਆ ਕਿਵੇਂ ਬਿਰਤੀਆਂ ਉੱਧਰਲੇ ਪਾਸੇ ਨੂੰ ਤੁਰਦੀਆਂ ਗੀਤ ਰਾਹੀਂ ਬਿਆਨ ਕਰਨ ਲੱਗਿਆ ਅਤੇ ਨਾਲ ਆਪਾਂ ਤੱਕਿਆ ਮੈਂ ਬਾਬਰ ਦੇ ਦਰਬਾਰ ਗਾਵਾਂਗੇ ਜ਼ਰੂਰ ਸੁਣਿਓ ਚਿੱਤ ਲਾ ਕੇ ਕਿ ਕੀ ਕਹਿੰਦਾ ਇਹ ਗੀਤ ਮੇਰੀ ਤਾਂ ਕਹਾਣੀ ਹੈ ਤੁਸੀਂ ਸੋਚਿਓ ਵੀ ਤੁਹਾਡੇ 'ਤੇ ਵੀ ਟੁੱਕਦੀ ਹੈ ਇਹ ਗੱਲ ਕਿਤੇ ਆਪਾਂ ਸਾਰੇ ਤਾਂ ਇਹਦੇ ਉਸ ਪਾਸੇ ਨੂੰ ਲੱਗੇ ਪਏ ਤਾਂ ਕੀ ਕਹਿੰਦਾ ਖਿਆਲ ਇਹੀ ਰੱਖ ਲੈ ਰਹਿਣਾ ਇੱਥੇ ਨਾ ਤੋੜ ਰਾਂਗਾ ਵਧੀਆ ਇਸ ਤਰ੍ਹਾਂ ਅਰਦਾਸ ਕਰਦੇ ਹਾਂ ਸੱਚੀ ਬਾਬੇ ਕੋਲ ਚਰਨਾਂ 'ਚ ਬੈਠੇ ਵੀ ਰੋਜ਼ ਇਹੋ ਜਿਹੇ ਪ੍ਰੋਗਰਾਮ ਨਹੀਂ ਦਿਆ ਕਰੋ ਮਹਾਰਾਜ ਅਸੀਂ ਵੀ ਯਾਰ ਸੱਚੀ ਪੁੱਛੋ ਨਾ ਆਸ਼ਕ ਤਾਂ ਅਸੀਂ ਵੀ ਇੰਨਾ ਮਹਿਫਲਾਂ ਦੇ ਹੀ ਹੈ ਆਹ ਜਿਹੜੀਆਂ ਐਂ ਲੱਗਦੀਆਂ ਨਾ ਮੈਨੂੰ ਨਹੀਂ ਪਤਾ ਹੁਣ ਤੁਹਾਡਾ ਮੈਂਟਲ ਸੈਟਅਪ ਤੁਸੀਂ ਕਿੱਥੇ ਜੇ ਫਿਰਦੇ ਹੋ ਆਪਾਂ ਤਾਂ ਜਮੈਨ ਉਹ ਦੇਖਣ ਆਨੰਦ ਆਇਆ ਪਿਆ ਸੱਚੀ ਔਰ ਜੀ ਕਰੀ ਜਾਂਦਾ ਵੀ ਲਗਾਤਾਰ ਹੁਣ ਮੈਨੂੰ ਪਤਾ ਨਹੀਂ ਪ੍ਰੋਗਰਾਮ ਕਦੋਂ ਤੱਕ ਦਾ ਹੈ ਪਰ ਮੈਨੂੰ ਬਾਹਰ ਹਜੇ ਟਾਈਮ ਬਾਅਦ ਹਟਾਇਓ ਸੱਚੀ ਆਹੀ ਅਸਲ ਸੁਭਾਵਾਂ ਜਿੱਥੋਂ ਖੁਰਾਕ ਮਿਲਦੀ ਹੈ ਬਾਬਾ ਇਹ ਵੀ ਜੇ ਦੇਖ ਦੂਖ ਕੇ ਕੱਢਤੀ ਨਾ ਤਾਂ ਘਾਟੇ ਵਾਲਾ ਸੌਦਾ ਕਰਕੇ ਜਾਏਗਾ ਨਾ ਸੁਣਿਓ ਕੀ ਕਹਿੰਦੀ ਹੈ ਜਾਣ ਵੇਲੇ ਦੀ ਯਾਤਰਾ ਜਦੋਂ ਜਮਾਣ ਸਾਹਮਣੇ ਖੜੀ ਆ ਮੌਤ
ਜਦੋਂ ਮੌਤ ਸਾਹਮਣੇ ਖੜੀ ਹੈ ਤੇ ਸਾਰੇ ਪਲਾਨ ਉੱਥੇ ਹੀ ਬੰਦ ਨੇ ਉਸ ਵੇਲੇ ਉਹ ਅਮੀਰ ਬੰਦਾ ਜਿਹੜਾ ਆਪਦੀ 60 70 80 ਸਾਲਾਂ ਦੀ ਆ ਅਣਮੁੱਲੀ ਪੂੰਜੀ ਆ ਦੁਨਿਆਵੀ ਤੂੜੀ ਦੀਆਂ ਪੰਡਾਂ ਪਿੱਛੇ ਖਰਾਬ ਕਰਕੇ ਜਾਂਦਾ ਨਾ ਤਾਂ ਜਾਣ ਲੱਗਿਆ ਇੱਕ ਹਾਰਿਆ ਹੋਇਆ ਇਨਸਾਨ ਸੁਸਾਇਟੀ ਮੂਹਰੇ ਆਪਣੇ ਖਸਮ ਮੂਹਰੇ ਕਬੂਲ ਕਰਕੇ ਚੱਲਿਆ ਆਪਣੇ ਆਪ ਮੂਹਰੇ ਕਬੂਲ ਕਰਕੇ ਚੱਲਿਆ ਕਿ ਮੈਂ ਕੀ ਖੱਟਿਆ ਤੇ ਕੀ ਗਵਾਇਆ ਕੀ ਕਹਿੰਦਾ ਉਹ ਪਿੰਡ ਵਾਲਿਓ ਸੁਣਿਓ ਇਹਦੀ ਆਵਾਜ਼ ਸੁਣਿਆ ਵੀਰੇ ਘਟਾ ਦੇ ਮੇਰੇ ਮਾਈਕ ਦੀ ਘਟਾਲਾ ਕੋਈ ਨਹੀਂ ਹੋਰ ਕਾਫੀ ਘਟਾਲਾ ਮੇਰਾ ਪਤਾ ਮੈਥੋਂ ਕੀ ਗਲਤੀ ਹੋ ਗਈ ਉਹ ਲੈ ਭਾਈ ਤੂੰ ਵੀ ਸੁਣਿਆ ਜਾਣਾ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਉਹ ਜਿਹੜਾ ਨਾਲ ਨੀ ਜਾਣਾ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਉਹ ਜਿਹੜਾ ਨਾਲ ਨੀ ਜਾਣਾ ਮੈਂ 100 ਵੀ ਜੋੜਿਆ ਲੱਖ ਵੀ ਜੋੜਿਆ ਜੋੜ ਤੇ ਕਈ ਕਰੋੜ ਲਏ ਮੈਂ 100 ਵੀ ਜੋੜਿਆ ਲੱਖ ਵੀ ਜੋੜਿਆ ਜੋੜ ਤੇ ਕਈ ਕਰੋੜ ਲਏ ਇਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ ਪਰ ਅੰਦਰੋਂ ਨਾਤੇ ਤੋੜ ਲਏ ਇਹ ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ ਉਹ ਪਰ ਅੰਦਰੋਂ ਨਾਤੇ ਤੋੜ ਲਏ ਭਜਦਾ ਭਜਦਾ ਭੁੱਲ ਮੈਂ ਬੈਠਾ ਜ਼ਿੰਦਗੀ 'ਚ ਜਦੋਂ ਕੋਈ ਇਨਸਾਨ ਇਸ ਤਰ੍ਹਾਂ ਸੱਚ ਸਮਝ ਕੇ ਨਾ ਮਾਇਆ ਨੂੰ ਅਤੇ ਇਹਨੂੰ ਇਕੱਠੀ ਕਰਨ 'ਚ ਲੱਗਿਆ ਹੋਇਆ ਮੈਨੂੰ ਮੰਨ ਲਓ ਮੈਂ ਤੁਹਾਡੇ ਸਾਹਮਣੇ ਬੈਠਾ ਜ਼ਿੰਦਗੀ 'ਚ ਧਰਮ ਨਾ ਕੋਈ ਇੱਕ ਅੱਧਾ ਤੁਹਾਡੀ ਮਾਂ ਦੇ ਰੂਪ 'ਚ ਬਾਪ ਦੇ ਰੂਪ 'ਚ ਕਿਸੇ ਵੀ ਰਿਸ਼ਤੇ ਦੇ ਰੂਪ 'ਚ ਤੁਹਾਨੂੰ ਕੋਈ ਇੱਦਾਂ ਦਾ ਇਨਸਾਨ ਮਿਲ ਜੇ ਜਿਹੜਾ ਹਰ ਸ਼ਾਮ ਨੂੰ ਤੇਰੇ ਨਾਲ ਇੱਕ ਗੱਲ ਸਾਂਝੀ ਕਰੇ ਵੀ ਘੱਟ ਭੱਜ ਓਏ ਇੰਨਾ ਨਾ ਭੱਜ ਆ ਜਿਹੜੀ ਖੇਡ ਤੂੰ ਖੇਡਦਾ ਫਿਰਦਾ ਇਹ ਬਹੁਤੇ ਆ ਇਹ ਬਹੁਤੇ ਖੇਡ ਕੇ ਗਏ ਆ ਇਹਦੇ ਚੋਂ ਨਿਕਲਣਾ ਨਹੀਂ ਬਾਈ ਕੱਖ ਕੋਈ ਕਰਮ ਵਾਲਾ ਕੋਈ ਇੱਕ ਅੱਧਾ ਸੰਗੀ ਇੱਕ ਬੇਲੀ ਇੱਕ ਐਸਾ ਜਿਹੜਾ ਕਹਿ ਦੇ ਵੀ ਯਾਰ ਉਹ ਨਹੀਂ ਜਾਣਾ ਇਹਨੇ ਨਾਲ ਵੇਖੀਗੇ ਤਾਂ ਭੁਲੇਖੇ 'ਚ ਨਾ ਰਹੀ ਅਤੇ ਨਹੀਂ ਤਾਂ ਬਾਬਾ ਸਾਰੀ ਦੁਨੀਆ ਮੈਂ ਭੋਗਾਂ 'ਤੇ ਵੀ ਮਾਈਕਾਂ 'ਚ ਬੋਲਦੀ ਸੁਣੀ ਹੈ ਵੀ 4 ਤੋਂ 40 ਕਿੱਲੇ ਬਣਾਏ ਭਾਈ ਫਲਾਣੇ ਨੇ ਧੰਨ ਆ ਇਹਦੀ ਕਮਾਈ ਇਹ ਕਮਾਈ ਨਹੀਂ ਆ ਬਾਬਾ ਇਹ ਚੜੰਤ ਹੈ ਜ਼ਿਆਦਾ ਹੋਵੇ ਨਾ ਇੱਥੇ ਨਿਭਦੀ ਹੋਵੇ ਇੱਥੇ ਲਿਆ ਕੇ 4 ਤੋਂ 40 ਰੱਖਤੇ ਤੇ ਮਹਾਰਾਜ ਨੇ ਕਹਿਤਾ ਵਾਹ ਕਿਆ ਬਾਤ ਹੈ ਬਹੁਤ ਅੱਛੇ ਪੁੱਤ ਸ਼ਾਬਾਸ਼ ਇੱਧਰੋਂ ਤਾਂ ਆਵਾਜ਼ ਜਮਾਂ ਹੀ ਉਲਟ ਪੈਂਦੀ ਹੈ ਪਰ ਹੁਣ ਸਵਾਦ ਵਾਲੀ ਗੱਲ ਦੇਖ ਬਾਬਾ ਰੱਬ ਤੋਂ ਬਾਅਦ ਤੂੰ ਤੇ ਮੈਂ ਬੈਠਾ ਹੈ ਇੰਨੇ ਹੋਕਿਆਂ ਦੇ ਬਾਵਜੂਦ ਇੰਨੇ ਸਪੀਕਰਾਂ ਦੇ ਬਾਵਜੂਦ ਇੰਨੇ ਸੱਤ ਦੇ ਸੰਗਾਂ ਦੇ ਬਾਵਜੂਦ ਕੰਨ ਤੇ ਜੂ ਨਹੀਂ ਸਰਕੀ ਆ ਕੰਵਰ ਸਿੰਘ ਗਰੇਵਾਲ ਦੇ ਮੈਂ ਆਪਦੇ ਮੋਢੇ ਤੇ ਰੱਖ ਕੇ ਚਲਾ ਲੈਣਾ ਤੂੰ ਆਪਦੇ ਤੇ ਰੱਖ ਕਿ ਪਤਾ ਨਹੀਂ ਕਿੰਨੇ ਵਾਰੀ ਸੁਣ ਲਿਆ ਕਿੰਨੇ ਵਾਰੀ ਆ ਗੀਤ ਗਾ ਲਿਆ ਕਿ ਮੈਂ ਉਹਦੀਆਂ ਗੱਠੜੀਆਂ ਬੰਨ ਬੈਠਾ ਪਰ ਯਾਰ ਐਸਾ ਕੀ ਕਰਕੇ ਆਇਆ ਅੱਜ ਤੋਂ ਪਿਛਲੇ ਤੱਕ ਕਿ ਕਹਾਣੀ ਹਿਸਾਬ 'ਚ ਹੀ ਨਹੀਂ ਆ ਰਹੀ ਇੱਕੋ ਹੀ ਗੱਲ ਹੈ ਬਾਬਾ ਦੂਜੀ ਗੱਲ ਹੀ ਕੋਈ ਨਹੀਂ
ਇੱਕੋ ਹੀ ਗੱਲ ਹੈ ਕਿ ਉਹਦੇ ਨਾਲ ਵਾਅਦਾ ਕਰਕੇ ਆਈ ਹੈ ਤੇ ਵਾਪਸ ਉਹਦੇ ਕੋਲੇ ਜਾਣਾ ਹੈ ਢੰਗ ਕੀ ਆ ਉਹਦੇ ਕੋਲੇ ਵਾਪਸ ਜਾਣ ਦਾ ਇਹ ਇਹਨਾਂ ਸੁਭਾਵਾਂ ਚੋਂ ਸਿੱਖੀ ਹੈ ਆਪਾਂ ਸਾਰੇ ਬਾਲੀ ਕੋਈ ਉਲਝਣ ਤਾਣੀ ਵਾਲੀ ਗੱਲ ਨਹੀਂ ਹੈ ਕਿ ਕਿੱਧਰ ਨੂੰ ਕਿੱਧਰ ਨਹੀਂ ਬਾਬਾ ਸਿੱਧੀ ਜਿਹੀ ਗੱਲ ਹੈ ਯਾਰ ਰੱਬ ਤੋਂ ਬਾਅਦ ਬੰਦੇ ਹਾਂ ਆਪਾਂ ਨੂੰ ਇੱਕ ਬੁੱਧ ਬਖਸ਼ੀ ਹੈ ਮਹਾਰਾਜ ਨੇ ਪਹਿਲਾਂ ਕੁੱਖ ਦਿੱਤੀ ਉੱਦਾਂ ਦੀ ਜਿੱਦਾਂ ਦਾ ਪਿਛਲੇ ਜਨਮ ਤੱਕ ਦਾ ਹਿਸਾਬ ਕਿਤਾਬ ਸੀ ਜਿਹੜੇ ਲੋਕ ਕਹਿੰਦੇ ਆ ਨਾ ਬਾਬਾ ਅਕਸਰ ਸੁਣਦੇ ਆ ਵੀ ਇਸ ਜਨਮ 'ਚ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ ਮੇਰੇ ਨਾਲ ਕਿਉਂ ਹੋਇਆ ਯਾਦ ਰੱਖ ਬਾਬਾ ਪਹਿਲੀ ਵਾਰੀ ਨਹੀਂ ਜੰਮੇ ਫਿਰ ਤਾਂ ਬੜਾ ਸੌਖਾ ਹੈ ਕਿ ਇੰਟਰਵਿਊ 'ਚ ਕਹਿ ਦੇਣਾ ਕਿ ਜੀ ਮੈਂ ਤਾਂ ਬੜਾ ਨੇਕ ਇਨਸਾਨ ਹੈ ਇਸ ਜਨਮ ਦੇ ਵਿੱਚ ਮੈਂ 60 ਸਾਲਾਂ ਦਾ ਹੋ ਗਿਆ ਮੈਂ ਨਹੀਂ ਜੀ ਕਦੇ ਰਿਸ਼ਵਤ ਲਈ ਮੈਂ ਨਹੀਂ ਕਦੇ ਕਿਸੇ ਦੀ ਕੋਈ ਨਿੰਦਿਆ ਚੁਗਲੀ ਕੀਤੀ ਮੈਂ ਨਹੀਂ ਕਿਸੇ ਦਾ ਹੱਕ ਮਾਰਿਆ ਪਰ ਮੇਰੇ ਜਵਾਨ ਪੁੱਤ ਦੀ ਮੌਤ ਕਿਉਂ ਹੋ ਗਈ ਮੈਂ ਕਿਸੇ ਦਾ ਕੀ ਦੇਣਾ ਸੀ ਮੈਂ ਮੇਰਾ ਫਲਾਨਾ ਕਿਉਂ ਹੋ ਗਿਆ ਮੈਨੂੰ ਆਹ ਬਿਮਾਰੀ ਕਿਉਂ ਲੱਗ ਗਈ ਮੈਨੂੰ ਇੰਨੀ ਗਰੀਬੀ ਕਿਉਂ ਦਿੱਤੀ ਆ ਮੈਂ ਤਾਂ ਯਾਰ ਕਿਸੇ ਨੂੰ ਕੁਛ ਕਹਿੰਦਾ ਹੀ ਨਹੀਂ ਤਾਂ ਮਾਂ ਮੇਰੀ ਹੈ ਸਾਰੇ ਮਿਲ ਕੇ ਯਾਦ ਕਰੀਏ ਇਸ ਜਨਮ ਦੀਆਂ ਖੇਡਾਂ ਨਹੀਂ ਹੈ ਇਸ ਜਨਮ ਦੀਆਂ ਖੇਡਾਂ ਹੁੰਦੀਆਂ ਬਾਬਾ ਫਿਰ ਤਾਂ ਲੇਖਾ ਜੋਖਾ ਹੀ ਬਹੁਤ ਨੇੜੇ ਤੇੜੇ ਹੈ ਦੱਸਣ ਵਾਲੇ ਮਿਲ ਜਾਂਦੇ ਫਿਰ ਤਾਂ ਇਹਨੂੰ ਸੱਚ ਕਰਕੇ ਜਾਣ ਤੇ ਗੰਭੀਰਤਾ ਨਾਲ ਆਇਆ ਤੇਰਾ ਆਉਣਾ ਤੇ ਜਾਣਾ ਵੈਸੇ ਨਹੀਂ ਹੈ ਆਇਆ ਕੰਵਰ ਸਿੰਘ ਗਰੇਵਾਲ ਤੇ 60 ਸਾਲ 70 ਸਾਲ ਕੁੱਤੇ ਦੀ ਮੌਤ ਮਰ ਗਿਆ ਕੀ ਜੋੜਦਾ ਮਰ ਗਿਆ ਹੈ ਕਿ ਮੈਂ ਇੱਕ ਘਰ ਬਣਾਵਾਂ ਇੱਕ ਮੈਂ ਕਾਰ ਲਵਾਂ ਇੱਕ ਮੈਂ ਵਿਆਹ ਕਰਾਵਾਂ ਮੇਰੇ ਬੱਚੇ ਹੋਣ ਬਹੁਤ ਸਾਰੇ ਸੁੱਖ ਮੇਰੇ ਆਸੇ ਪਾਸੇ ਹੋਣ ਜਿੱਧਰ ਨਿਕਲਾਂ ਬੱਲੇ ਬੱਲੇ ਹੋਵੇ ਖਾਕ ਆ ਇਹਦੇ ਚਰਨਾਂ 'ਚ ਸਾਰਾ ਕੁਛ ਲੱਗਦਾ ਨਾ ਜਿਵੇਂ ਗਵਈਆ ਝੂਠ ਬੋਲੂਗਾ ਹੁਕਮਨਾਮਾ ਹੁਣੇ ਲੈ ਲਓ ਬਾਬਾ ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦੂਗਾ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ 'ਚ ਇਹਨਾਂ ਸੁਭਾਵਾਂ ਦੇ ਵਿੱਚ ਇੱਕ ਮਾਈਕ ਨਹੀਂ ਕਈ ਮਾਈਕ ਚਾਹੀਦੇ ਆ ਬੋਲ ਤਾਂ ਸਹੀ ਕਦੇ ਕਦੇ ਡਾਇਲੋਗ ਤਾਂ ਕਰਨਾ ਯਾਰ ਜਿਹਦੇ ਨਾਲ ਬਹਿਣਾ ਰੋ ਜਿਹਨੂੰ ਕਹਿੰਦਾ ਕਿ ਮੈਨੂੰ ਤੂੰ ਬਹੁਤ ਚੰਗਾ ਲੱਗਦਾ ਜਿਹੜਾ ਤੈਨੂੰ ਚੰਗਾ ਲੱਗਦਾ ਫਿਰ ਪਹਿਲਾਂ ਤਾਂ ਦੇਖ ਕਿ ਖਰਾ ਪਿਆ ਉਹ ਇੱਕ ਹੈ ਬਾਬਾ ਤੇ ਉਸੇ ਕੋਲੇ ਜਾਣਾ ਹੈ ਨਾ ਤਾਂ ਮੈਨੂੰ ਕਿਸੇ ਹਿੰਦੂ ਦਾ ਪਤਾ ਨਾ ਕਿਸੇ ਸਿੱਖ ਦਾ ਨਾ ਕਿਸੇ ਮੁਸਲਮਾਨ ਦਾ ਨਾ ਈਸਾਈ ਦਾ ਏਦਾਂ ਲੱਗਦਾ ਵੀ ਰੱਬ ਦਾ ਜੀ ਹੈ ਯਾਰ ਬਾਬਾ ਇੰਨਾ ਸੋਹਣਾ ਫਲਸਫਾ ਸਾਨੂੰ ਮਹਾਰਾਜ ਨੇ ਬਖਸ਼ਤਾ ਕਿ ਰੋਜ਼ ਪੜ੍ਹੀ ਚੱਲ ਗਿਆਨੀ ਹੋਈ ਚੱਲ ਤੇ ਮੰਨੀ ਚੱਲ ਗੱਲ ਹੀ ਇੰਨੀ ਕਾ ਬਾਬਾ ਇਹ ਪੰਜਾਬ ਗੁਰੂ ਘਰਾਂ ਜਾ ਕੇ ਵੀ ਮੁੰਡੇ ਕਾਹਦੇ ਮੰਗਣ ਲੱਗ ਗਿਆ ਗੁਰੂ ਘਰ ਜਾ ਕੇ ਕਿਹੜੇ ਗੁਰੂ ਦੀ ਬਾਣੀ ਪੜ੍ਹ ਰਿਹਾ ਹੈ ਜਿਹੜੇ 26 ਸਾਲ ਆਪ ਨਹੀਂ ਬੋਲੇ 26 ਸਾਲ ਆਪ ਨਹੀਂ ਬੋਲੇ ਜਿਹੜੇ ਕਿ ਨਹੀਂ ਉਹਦੀ ਰਜ਼ਾ ਕੋਈ ਉਹਦੀ ਖੇਡ ਹੈ ਮੰਗਣਾ ਨਹੀਂ ਉਹਦੀ ਰਜ਼ਾ ਹੋਊ ਉਹਦੀ ਮਿਹਰ ਹੋਊ ਉਹਦੇ ਪਲੈਨ ਚੋਂ ਤਾਂ ਮਿਲੂਗਾ ਦੱਦਾ ਦਾਤਾ ਏਕ ਹੈ ਸਭ ਕੋ ਦੇਵਣਹਾਰ ਤਾਂ ਕਿਤੇ ਟਿਕ ਜੇ ਕਿ ਖਸਮਾ ਤੂੰ ਹੀ ਹੈ ਤੇਰੇ ਨਾਲ ਹੀ ਆ ਖੇਡ ਬਸ ਕਿਸੇ ਵੀ ਸੰਤ ਫਕੀਰ ਫੱਕਰ ਔਲੀਏ ਮਾਈਆਂ ਕਿਸੇ ਗੁਰਦੁਆਰਾ ਮੰਦਿਰ ਮਸੀਤ ਕੁਟੀਆ ਆਸ਼ਰਮ ਜਿੱਥੇ ਵੀ ਬੈਠਾਂਗੇ ਤਾਂ ਸਾਹਮਣੇ ਬੈਠੇ ਉਸ ਫਕੀਰ ਨਾਲ ਇੱਕੋ ਹੀ ਗੱਲ ਹੋਊਗੀ ਉਹਦਾ ਰਸਤਾ ਦੱਸ ਮੈਨੂੰ ਵੀ ਇਹੋ ਜਿਹਾ ਕੀ ਕਰਦਾ ਤੂੰ ਇਹੋ ਜਿਹਾ ਤੂੰ ਦਿਨ ਤੇ ਰਾਤ 'ਚ ਕੀ ਕਰਦਾ ਵੀ ਦਿਨੋਂ ਦਿਨ ਨਿਖਰਦਾ ਹੀ ਜਾਂਦਾ ਫਕੀਰਾ ਇਹ ਦੱਸ ਮੈਨੂੰ ਵੀ ਇਹਦੀ ਚਾਬੀ ਕੀ ਹੈ ਬਜਾਏ ਕਿ ਮੁੰਡਾ ਦੇ ਦਿਓ ਜੀ ਘਰ ਪਾ ਦਿਓ ਜੀ ਕੰਮ ਚਲਾ ਦਿਓ ਜੀ ਆਹ ਸਰੀਰ ਠੀਕ ਕਰ ਦਿਓ ਜੀ ਆਹ ਫਲਾਨਾ ਕਰ ਦਿਓ ਜੀ ਆਹ ਕਰ ਦਿਓ ਜੀ ਨਹੀਂ ਬਾਬਾ ਨਹੀਂ ਇਹ ਤਾਂ ਮਹਿੰਗੇ ਮੁੱਲ ਦੀ ਸਕੀਰੀ ਹੈ ਇਹਨੂੰ ਵੇਖੀ ਕਿਤੇ ਕੱਖਾਂ ਦੇ ਵਪਾਰ 'ਚ ਨਾ ਰੋਲਦੀ ਇਹ ਪ੍ਰੇਮ ਮੰਗਦੀ ਹੈ ਇਕੱਲਾ ਇਹ ਪ੍ਰੇਮ ਮੰਗਦੀ ਹੈ ਰੱਬ ਦੇ ਵਜ਼ੀਰ ਕੋਲੇ ਆ ਕੇ ਗੱਲ ਹੀ ਇੱਕੋ ਬਸ
ਕਿ ਬਸ ਉਹਦੀ ਦੱਸ ਮੈਨੂੰ ਵੀ ਉਧਰ ਜਾਣਾ ਮੈਂ ਹੁਸ਼ਿਆਰਪੁਰ ਵਾਲਿਓ ਹੈਰਾਨੀ ਦੀ ਗੱਲ ਹੈ ਮਾਂ ਮੇਰੀ ਜੋ ਨਾਸਾ ਇੱਕ ਸੰਸਥਾ ਹੈ ਅਮਰੀਕਾ ਦੇ ਵਿੱਚ ਉਹ ਇੱਕ ਗੱਲ ਕਹਿ ਰਹੇ ਆ ਅੱਜ ਦੇ ਇਨਸਾਨ ਬਾਰੇ ਕਹਿੰਦੇ ਕਹਿੰਦੇ ਜਦੋਂ ਮਾਂ ਦੀ ਕੁੱਖ ਚੋਂ ਆਉਣੇ ਆ ਨਾ ਬਾਬਿਓ ਤਾਂ 100% ਅੰਦਰ ਜੀ ਨੂੰ ਚੜ੍ਹਦੀ ਕਲਾ ਕਹਿੰਦੇ ਆਪਾਂ ਉਹ ਹੈ ਜਦੋਂ ਕੁੱਖ ਚੋਂ ਬਾਹਰ ਆਉਂਦਾ ਨਿਆਣਾ ਐਸਾ ਦੇਖ ਲਓ ਵੀ 40 ਸਾਲਾਂ 'ਚ ਇਸ ਕੰਵਰ ਸਿੰਘ ਨਾਲ ਕੀ ਵਾਪਰਿਆ ਅੱਜ ਕਹਿੰਦੇ ਅੱਜ ਦਾ ਇਨਸਾਨ 2% ਐਕਟੀਵੇਟ ਹੈ 2% 98% ਅੰਦਰੋਂ ਬਿਰਤੀਆਂ ਸੁੱਤੀਆਂ ਹੀ ਪਈਆਂ ਬਾਬਿਓ ਇਹੋ ਜਿਹਾ ਕੀ ਕਰੀ ਜਾਂਦੇ ਹਾਂ ਅਸੀਂ ਇਹੋ ਜਿਹਾ ਕੀ ਕਰ ਬੈਠੇ ਤਾਂ ਗੁਰੂ ਘਰ ਚ ਆਉਣ ਦਾ ਬਾਬਾ ਮੈਨੂੰ ਤਾਂ ਮਤਲਬ ਇਹੀ ਲੱਗਦਾ ਕਿ ਜਿਹੜਾ ਉਹ 98% ਬਲੌਕ ਪਏ ਆ ਨਾ ਉਹਨੂੰ ਖੋਲ ਬਾਬਾ ਉਹਨੂੰ ਖੋਲ ਇੰਨੀ ਮੈਡੀਟੇਸ਼ਨ ਕਰ ਇੰਨੀ ਬੰਦਗੀ ਕਰ ਇੰਨਾ ਧਿਆਨੀ ਬਣ ਜਾ ਇੰਨਾ ਧਿਆਨੀ ਬਣ ਜਾ ਇੱਥੇ ਆ ਮੇਰੇ ਵਰਗੇ ਜਿਹੜੇ ਚੱਕੀ ਫਿਰਦੇ ਨਾ 50-50 ਲੱਖ ਦੀਆਂ ਕਾਰਾਂ ਠੀਕ ਆ ਉਹਨਾਂ ਦਾ ਆਪਣਾ ਹਿਸਾਬ ਕਿਤਾਬ ਆ ਕੋਈ ਉਹਨਾਂ ਦਾ ਕੋਈ ਹਿਸਾਬ ਕਿਤਾਬ ਹੈ ਪਰ ਜੇ ਤੂੰ ਆਖੇ ਵੀ ਖਸਮ ਦੀ ਦਰਗਾਹ 'ਚ ਜਾ ਕੇ ਮੇਰੇ ਵਰਗੇ ਉੱਥੇ ਤਖਤਾਂ 'ਤੇ ਬੈਠੇ ਹੋਣਗੇ ਨਹੀਂ ਤਪੋ ਰਾਜ ਰਾਜੋ ਕਿਰਪਾ ਦੇ ਮਹਿਣੇ ਹੋਰ ਹੈ ਚਾਰ ਗਾਣੇ ਚੱਲ ਜਾਣੇ ਬਹੁਤ ਸਾਰਾ ਪੈਸਾ ਆ ਜਾਣਾ ਘਰ ਬਾਰ ਮਿਲ ਜਾਣਾ ਧੀਆਂ ਪੁੱਤ ਆ ਜਾਣਾ ਕਿਰਪਾ ਨਹੀਂ ਹੈ ਸ਼ੁਕਰ ਕਰ ਲਾ ਬਸ ਇਸ ਗੱਲ ਦੀ ਕਿ ਸ਼ੁਕਰ ਹੈ ਤੇਰਾ ਮਹਾਰਾਜ ਕਿਆ ਚੀਜ਼ਾਂ ਤੂੰ ਮੇਰੇ ਹਿੱਸੇ ਰੱਖੀਆਂ ਕਿਰਪਾ ਤਾਂ ਯਾਰ ਮਸਕੀਨ ਜੀ ਤਾਂ ਇੱਕ ਦਿਨ ਬੋਲੀ ਜਾਂਦੇ ਸੀ ਕਹਿੰਦੇ ਮਾਂ ਦੀ ਬੁੱਕਲ 'ਚ ਪਿਆ ਐਡਾ ਕੁ ਨਿਆਣਾ ਉਸ ਤੋਂ ਵੱਡੀ ਮਾਂ ਹੀ ਕੋਈ ਹੋਰ ਨਹੀਂ ਦੁਨੀਆਂ ਜਹਾਨ ਦੀ ਉਹ ਵਸਤ ਹੈ ਫਕੀਰਾ ਜਿਹੜੀ ਰੱਬ ਪੜਾਉਂਦੀ ਹੈ ਦੁਨੀਆਂ ਜਹਾਨ ਦੀ ਉਹ ਵਸਤ ਜਿਹੜੀ ਰੱਬ ਪੜਾਉਂਦੀ ਹੈ ਉਹ ਮਾਇਆ ਹੈ ਔਰ ਅੱਜ ਧੀਆਂ ਪੁੱਤ ਭੁਲਾਈ ਜਾਂਦੇ ਆ ਰੱਬ ਸਾਨੂੰ ਅੱਜ ਇਹ ਘਰ ਬਾਰ ਰੱਬ ਭੁਲਾਈ ਜਾਂਦੇ ਆ ਸਾਨੂੰ ਇਹ ਦੌਲਤਾਂ ਇਹ ਸ਼ੌਹਰਤਾਂ ਇਹ ਚੜ੍ਹਤ ਇਹ ਦਾਅਵੇਦਾਰੀਆਂ ਇਹ ਅਹੁਦੇ ਇਹ ਅੱਜ ਸਾਨੂੰ ਭੁਲਾਈ ਜਾਂਦੇ ਆ ਮੈਂ 100 ਵੀ ਜੋੜਿਆ 100 ਵੀ ਜੋੜਿਆ ਜੋੜ ਤੇ ਕਈ ਕਰੋੜ ਲਏ ਦੁਨੀਆਂ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ ਪਰ ਅੰਦਰੋਂ ਨਾਤੇ ਤੋੜ ਲਏ ਭੱਜਦਾ ਭੱਜਦਾ ਭੁੱਲ ਮੈਂ ਬੈਠਾ ਹੁਣ ਜੋ ਦੇਣਾ ਉਹੀ ਉਹ ਖਾਣਾ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ ਉਹ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਆ ਗਈ ਚਿੱਠੀ ਤੇ ਆਵਾਜ਼ ਪੈ ਗਈ ਮੈਂ ਰੋ ਰੋ ਕਰੀ ਤਿਆਰੀ ਮੂਵੀ ਵਾਲਿਓ ਬਾਬਿਓ ਸਾਡਾ ਭਰਾ ਬੈਠਾ ਯਾਰ ਥੋੜਾ ਥੋੜਾ ਪਰਣ ਹੋ ਜਾਏਗਾ ਮਿਹਰਬਾਨੀ ਤੇਰੀ ਗੱਲ ਆਪਾਂ ਇੱਦਾਂ ਹੀ ਰੱਖਾਂਗੇ ਮੈਨੂੰ ਨਾ ਮੇਰਾ ਵੀਰ ਹੈ ਬਾਬਾ ਗੁਲਾਬ ਸਿੰਘ ਅਸੀਂ ਬਹੁਤ ਪਿਆਰ ਕਰਦੇ ਹਾਂ ਇਹਨਾਂ ਸੱਜਣਾਂ ਨੂੰ ਇਹਨਾਂ ਨੂੰ ਔਰ ਇਹਨਾਂ ਦੇ ਸਾਰੇ ਜਥੇ ਨੂੰ ਇਹ ਬੜੇ ਕਮਾਲ ਦੇ ਮੈਨੂੰ ਲੱਗਦਾ ਸਾਨੂੰ ਬਹੁਤਿਆਂ ਨੇ ਬੜੀ ਚੰਗੀ ਖੁਰਾਕ ਦਿੱਤੀ ਆ ਹੁਣ ਤੱਕ ਪਰ ਇਹਨਾਂ ਦੀ ਖੁਰਾਕ 'ਚ ਵਿਲੱਖਣਤਾ ਹੈ ਕਿਉਂਕਿ ਜਦੋਂ ਸੰਗੀਤ ਵਾਲੇ ਪਾਸਿਓਂ ਇਹਨਾਂ ਨੂੰ ਅੱਖਾਂ ਬੰਦ ਕਰਕੇ ਸੁਣਦੇ ਹਨ ਤਾਂ ਕਿਤੇ ਨਾ ਕਿਤੇ ਲੈ ਕੇ ਜਾਂਦਾ ਇਹ ਬੰਦਾ ਕਿਤੇ ਨਾ ਕਿਤੇ ਲੈ ਕੇ ਜਾਂਦਾ ਇਹ ਕਲਾ ਪ੍ਰਤੀ ਬਹੁਤ ਨੇਕ ਇਨਸਾਨ ਕਿਉਂਕਿ ਮਹਾਰਾਜ ਉਦੋਂ ਹੀ ਬਖਸ਼ਦਾ ਹੈ ਸੰਗੀਤ ਵੀ ਤਾਂ ਇੱਕ ਖੈਰ ਹੀ ਹੈ ਨਾ ਖੈਰ ਦੀ ਜੈ ਬੰਦਗੀ ਤਾਂ ਖੈਰ ਹੀ ਹੈ ਜਦੋਂ ਵੀ ਮੈਂ ਇਕੱਲਾ ਨਹੀਂ ਮੇਰੇ ਨਾਲ ਦੇ ਹੋਰ ਬਹੁਤ ਸਾਰੇ ਕਲਾਕਾਰ ਭਰਾ ਅਸੀਂ ਅਕਸਰ ਸਾਡੇ ਇਸ ਪਿਆਰੇ ਵੀਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ ਇਹਨਾਂ ਨੂੰ ਸੁਣਦੇ ਹਾਂ ਤਾਂ ਇੱਕ ਹੋਰ ਲੈਵਲ 'ਤੇ ਮਹਾਰਾਜ ਨੇ ਇਸ ਵਾਰੀ ਇਹਨਾਂ ਨੂੰ ਕੁਛ ਦੇ ਕੇ ਤੋਰਿਆ ਆਸੇ ਪਾਸੇ ਦੀਆਂ ਜ਼ਿੰਦਗੀਆਂ ਤੋਂ ਬਿਨਾਂ ਇਕੱਲਾ ਸਟੇਜ 'ਤੇ ਬੈਠ ਕੇ ਉਸ ਕਲਾ ਦੇ ਸਮੁੰਦਰ 'ਚ ਤਾਰੀਆਂ ਮਾਰਿਆ ਕਰ ਬਸ ਕਿ ਜਿਸ ਵੇਲੇ
او اداکار او کلاکار او نیک انسان اپنی خیر تواڈے نال شیئر کر رہا ہے کہ مینوں مہاراج نے آ بخشے آج وہ اپاں اکٹھے چھکدے ہیں تاں وہ خیر بڑی کمال دی ہے او دی ایک سٹیج ہے تے سانوں بہت چنگا لگدا ہے ہمیشہ ہی سننا سچی وچ بہت چنگا आ गई चिट्ठी ते वाज पै गई मैं रो रो करी तैयारी बन्नी गठड़ी मैं चुकन लगा उन्हें परे भगा के मारी उस गठड़ी विच परिवार सी मेरा बहुत वड्डा घरबार सी मेरा ओ कल्ला कल्ला यार सी मेरा सच जानियो संसार सी मेरा ओ भुल बैठा सी मैं मौत दे वेले ਬੈਠਾ ਸੀ ਮੈਂ ਮੌਤ ਦੇ ਵੇਲੇ ਮੈਨੂੰ ਇੰਨਾ ਹੀ ਲਾਂਬੂ ਲਾਣਾ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਉਹ ਜਿਹੜਾ ਨਾਲ ਨਹੀਂ ਜਾਣਾ ਉਹ ਜਿਹੜਾ ਤੇਰੇ ਨਾਲ ਨਹੀਂ ਜਾਣਾ ਉਹ ਜਿਹੜਾ ਮੇਰੇ ਨਾਲ ਨਹੀਂ ਜਾਣਾ ਤੇ ਨਾਲ ਜਾਊਗੀ ਨਾਮ ਦੀ ਕਮਾਈ ਓ ਨਾਲ ਜਾਊਗੀ ਹਰੀ ਦੇ ਨਾਮ ਦੀ ਕਮਾਈ ਮੇਰੇ ਨਾਲ ਨਾਲ ਗਾਇਓ ਭਾਈ ਸਾਰੇ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਬਾਬਰ ਦੇ ਦੇ ਲਖਾਨੇ ਬੱਠਾ ਸੰਗਤ ਸੁਣੋ ਹਾਂ ਬਾਬਰ ਦੇ ਦਿਲ ਖਾਨੇ ਪੀਸਣ ਨੂੰ ਮਿਲਦੇ ਦਾਣੇ ਚੱਕੀ ਤਾਂ ਬੋਲੇ ਸਤ ਕਰਤਾਰ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਇੱਕ ਮਸਤਾਨਾ ਤੱਕਿਆ ਮੈਂ ਬਾਬਰ ਦੇ ਦਰਬਾਰ ਤੱਕਿਆ ਮੈਂ ਬਾਬਰ ਦੇ ਦਰਬਾਰ ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਬਾਣੇ ਗੱਜ ਕੇ ਬਾਬਾ ਏ ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਤੱਕਿਆ ਮੈਂ ਬਾਬਰ ਦੇ ਦਰਬਾਰ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ ਮਸਤਾਨਾ ਜੋਗੀ ਪਾਂਦੇ ਕੋਲ ਪੜਨੇ ਪਾਇਆ ਪਾਂਦੇ ਨੂੰ ਆਪ ਪੜਾਇਆ ਪਾਂਦੇ ਕੋਲ ਪੜਨੇ ਪਾਇਆ ਪਾਂਦੇ ਨੂੰ ਆਪ ਪੜਾਇਆ ਪਾਂਦੇ ਕੋਲ ਪੜਨੇ ਪਾਇਆ ਪਾਂਦੇ ਨੂੰ
ਹੱਟੀ ਤੇ ਲਿਖਿਆ ਹੱਟੀ ਤੇ ਲਿਖਿਆ ਹੱਟੀ ਤੇ ਲਿਖਿਆ ਇੱਕ ਓਂਕਾਰ ਇੱਕ ਮਸਤਾਨਾ ਜੋਗੀ ਟੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਟੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਵੇਖ ਕੇ ਪੂਰਨ ਕਰਨੀ ਬਾਬਰ ਆਡ ਗਿਆ ਚਰਨੀ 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 ਬਖਸ਼ੋ ਬਖਸ਼ੋ ਜੀ ਮੈਨੂੰ ਬਖਸ਼ਣਹਾਰ ਇੱਕ ਮਸਤਾਨਾ ਜੋਗੀ ਟੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ ਟੱਕਿਆ ਮੈਂ ਬਾਬਰ ਦੇ ਮਸਤਾਨਾ ਜੋਗੀ ਵਾਹਿਗੁਰੂ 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 ਗੱਜ ਕੇ ਮਾਮਰੀਓ ਗੱਜ ਕੇ ਬਾਪੂ ਵਾਹਿਗੁਰੂ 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 ਵਾਹਿਗੁਰੂ
Waheguru, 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 Bye.
ਖੇੜੀ ਹੋ ਰਹੀ ਆਹੀ ਆ ਡੁਬਕੀ ਸਭਾ ਹੋ ਗਈ ਆ ਤੱਕੜੀ ਨਾਨਕ ਦੀ ਤੇਰਾ ਤੇਰਾ ਤੋਲੇ ਨਾਨਕਾਂ ਦੇ ਆਗਮਨ ਜਿੰਨੇ ਸੋਹਣੇ ਸੋਹਣੇ ਤੁਹਾਡੇ ਹੈ ਨੇ ਨਗਮੇ ਉਹ ਸਾਰੇ ਸਰਵਣ ਜੀ ਜ਼ਰੂਰ ਜੀ ਜ਼ਰੂਰ ਬਾਈ ਸਭਾ ਕਿੰਨਾ ਕੁ ਹੋ ਗਿਆ ਕੋਈ ਨੀ ਮਹਾਰਾਜ ਤੁਸੀਂ ਲਾਓ ਵੱਧ ਗਏ ਹਾਂਜੀ ਬਣਾਓ ਨਾਲ ਤੁਸੀਂ ਥੋੜਾ ਜਿਹਾ ਸੰਗਤ ਨੂੰ ਨਾਲ ਨਾਲ ਗਵਾਓ ਤੇ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਪਿਆਰ ਚ ਸੋਹਣੇ ਤਰੀਕੇ ਨਾਲ ਬੜਾ ਆਨੰਦ ਬਣ ਰਿਹਾ ਬਹੁਤ ਜ਼ਬਰਦਸਤ ਵਾਹਿਗੁਰੂ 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 ਵਾਹਿਗੁਰੂ
ਇੱਕ ਭਾਈ ਹੋਰਾਂ ਦਾ ਲਿਖਿਆ ਮੈਨੂੰ ਇਹਦੇ 'ਚ ਗੀਤ ਨਜ਼ਰ ਆ ਰਿਹਾ, ਮਜ਼ਬੀ ਸਿੰਘ, ਇਹ ਗੀਤ ਗਾਉਣੇ ਆ ਜੋ ਆਪਾਂ ਨਾਲ ਕੋਈ ਗੱਲ ਕਰਦੇ ਹਾਂ। ਮਜ਼ਬ ਦਿਆ ਪੱਕਿਆ ਮਜ਼ਬੀ ਸਿੰਘਾ, ਬਿਰੰਗੀ ਰਾਗੀ ਰਹਿ ਵਸਦਾ, ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ, ਰੰਗੀ ਰਾਗੀ ਰਹਿ ਵਸਦਾ, ਜੋ ਲਫ਼ਜ਼ਾਂ ਰਾਹੀਂ ਪੇਸ਼ ਕਰਦੇ। ਹਾਰਮੋਨੀਅਮ ਤੁਹਾਡੇ ਵਾਲਾ ਜੀ, ਤੈਨੂੰ ਜੋ ਬਾਬੇ ਬਖਸ਼ੀਆਂ, ਮੈਨੂੰ ਮਾਣ ਹਰੀ ਅਸੀਸ ਦੇ, ਹੱਥੀ ਸਿੱਖੀ ਦੇ ਮੁੱਢ ਨੇ ਲਾਈ ਕਲੰਗੀ ਤੇਰੇ ਸੀਸ ਤੇ, ਵੇ ਹੱਥੀ ਸਿੱਖੀ ਦੇ ਮੁੱਢ ਨੇ ਲਾਈ ਕਲੰਗੀ ਤੇਰੇ ਸੀਸ ਤੇ। ਉਹ ਜਿਹੜੇ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ, ਸਤਿ ਸ਼੍ਰੀ ਅਕਾਲ।
ਗੀਤ ਗਾਉਣ ਲੱਗਿਆ ਗਵਈਏ ਕਿ ਜਿਹੜਾ ਕਹਿੰਦੇ ਸੀ ਨਾ ਕਿ ਸਿੱਖੀ ਪੱਟ ਸੁੱਟਾਂਗੇ ਹੁਣ ਜਿਹਨੇ ਪੜਿਆ ਜਿਹਨੇ ਜਾਣਿਆ ਜਿਹਨੇ ਸਮਝਿਆ ਓਛੇ ਬੰਦੇ ਦੀ ਬਾਤ ਨਹੀਂ ਹੈ ਜਿਹੜਾ ਨਿਰਮਲਾ ਹੋ ਕੇ ਦਾਸਾ ਹੋ ਕੇ ਸੱਚ ਨੂੰ ਸੱਚ ਕਹਿ ਗਿਆ ਕਾਫਲੇ ਸੀ ਮਜ਼ਬੀ ਸਿੰਘਾਂ ਦੇ ਬਾਬੇ ਕੇ ਲਾਣੇ ਚ ਜਿਹਨੂੰ ਕਹਿੰਦੇ ਆ ਨਾ ਗੁਰੂ ਬਾਬੇ ਕਾ ਲਾਣਾ ਉਸ ਲਾਣੇ ਦੇ ਮੋਹਰੀ ਆਏ ਮਜ਼ਬੀ ਸਿੰਘ ਔਰ ਜਦੋਂ ਕਿਸੇ ਸੁਗੜ ਨੂੰ ਸਿਆਣੇ ਨੂੰ ਪੁੱਛੀਦਾ ਕਿ ਫਕੀਰਾ ਮਜ਼ਬੀ ਸਿੰਘ ਕੌਣ ਹੈ ਕਿਹਨੂੰ ਕਹਿ ਗਿਆ ਮਜ਼ਬੀ ਸਿੰਘ ਤਾਂ ਆਵਾਜ਼ ਪੈਂਦੀ ਆ ਵੀ ਜਿਹੜੇ ਪੱਕੇ ਆ ਜਿਹੜੇ ਆਰ ਜਵਾਬ ਪੱਕੇ ਆ ਕਾਹਦੇ ਆਪਣੇ ਮਜ਼ਹਬ ਦੇ ਆਪਣੇ ਧਰਮ ਦੇ ਆਪਣੇ ਹੱਕ ਦੇ ਆਪਣੇ ਇਮਾਨ ਦੇ ਸੁਰਤ ਦੇ ਉਹਨੂੰ ਕਹਿੰਦੇ ਆ ਮਜ਼ਹਬੀ ਸਿੰਘ ਹੁਣ ਦੱਸ ਛੋਟੀ ਜਿਹੀ ਗੱਲ ਹੈ ਕਿਸੇ ਨੂੰ ਕਹਿ ਦੇਣਾ ਮਜ਼ਬੀ ਔਰ ਅਸੀਂ ਹਾਲ ਅੱਜ ਉਹ ਕਰ ਲਿਆ ਕਿ ਜੱਟ ਦੇ ਮਗਰ ਸਿੱਖ ਲਾਵਾਂ ਨਾ ਲਾਵਾਂ ਕੋਈ ਚੱਕਰ ਨਹੀਂ ਮਜ਼ਬੀ ਦੇ ਮਗਰ ਮੈਨੂੰ ਸਿੱਖ ਲਾਉਣਾ ਪੈਂਦਾ ਜਾਂ ਸਿੱਖ ਲਾਉਣਾ ਪੈਂਦਾ ਮੈਂ ਇਕੱਲਾ ਨਹੀਂ ਕਹਿ ਸਕਦਾ ਮਜ਼ਬੀ ਇਹ ਕਿਹਨੇ ਕੀਤਾ ਹੈ ਮੈਂ ਆਪਣੀ ਗੱਲ ਨਹੀਂ ਕਰ ਰਿਹਾ ਸਮਾਜ ਦੀ ਗੱਲ ਕਰ ਰਿਹਾ ਮੈਂ ਕਹਿੰਦਾ ਮਜ਼ਬੀ ਮੈਂ ਜੱਟ ਵੀ ਕਹਿੰਦਾ ਮੈਂ ਮਜ਼ਬੀ ਵੀ ਕਹਿੰਦਾ ਮੈਂ ਚਮਿਆਰ ਵੀ ਕਹਿੰਦਾ ਪਰ ਰੌਲਾ ਇਹ ਆ ਵੀ ਉਸ ਤੱਕੜੀ 'ਚ ਤੋਲ ਕੇ ਕਹਿੰਦਾ ਜਿੱਥੇ ਗੁਰੂ ਨੇ ਹੈ ਬਰਾਬਰ ਇੱਕੋ ਤਖ਼ਤ 'ਤੇ ਬਾਹਰ ਰੱਖੇ ਆ ਗੱਲ ਪਤਾ ਨਹੀਂ ਕਰ ਬਾਬਾ ਕਿ ਜਿਹੜਾ ਜਿਹੜਾ ਸੂਤ ਨਹੀਂ ਹਿਲਦਾ ਉਹ ਮਜ਼ਬੀ ਸਿੰਘ ਹੈ ਅਤੇ ਛੋਟਾ ਜਿਹਾ ਕਿਰਦਾਰ ਹੈ ਜਿਹੜਾ ਹਿਲਦਾ ਹੀ ਨਹੀਂ ਅਤੇ ਮਾਫ਼ ਕਰਨਾ ਅੱਜ ਜਿਹੜੇ ਹਿੱਲੀ ਜਾਂਦੇ ਆ ਜਿਨ੍ਹਾਂ ਨੂੰ ਹੋਰ ਦੇ ਖਾੜੇ 'ਚ ਜਾ ਕੇ ਨੱਚਣ ਦਾ ਚਾਅ ਪੈ ਗਿਆ ਨੱਚ ਬਾਬਾ ਨੱਚਣਾ ਕੌਣ ਰੋਕਦਾ ਪਰ ਆਪਦੇ ਪਿੰਡ 'ਚ ਨੱਚ ਆਪਦੇ ਘਰ 'ਚ ਨੱਚ ਉਹ ਜਿਹੜੇ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ ਕਹਿੰਦੇ ਸੀ ਸਿੱਖੀ ਦਾ ਬੂਟਾ ਪੱਟਣਾ ਰੰਗ ਰੇਟਿਆ ਗੁਰੂ ਦੇ ਰੰਗ ਰੰਗ ਰੇਟਿਆ ਗੁਰੂ ਦੇ ਰੰਗ ਰੰਗ ਰੇਟਿਆ ਗੁਰੂ ਦੇ ਰੰਗ ਰੰਗਿਆ ਬਿਰੰਗਿਆ ਗਿਆ ਵਸਦਾ ਰੰਗ ਰੇਟਿਆ ਗੁਰੂ ਰੱਬ ਬਣ ਕੇ ਹੋਇਓ ਤੂੰ ਖੜ ਗਿਆ ਗੁਰੂ ਰੱਬ ਬਣ ਕੇ
سکھ دی سکھی اگڑ کم دی کیا ٹوڑکی بناؤنی ایس چم دی دسو سکھ دی سکھی اگڑ کم دی کیا ٹوڑکی بناؤنی ایس چم دی باج اڑگے کبوتر کی چڑگے اڑگے کبوتر کئی چڑگے اڑگے کبوتر کی چڑگے تے باجا والا پھرے ہسدا گرو دے رنگ رنگیا میں رنگی رنگی رسدا
بابا سردار گلاب سنگھ اور آدھا بابا گلاب سنگھ اور آنے ایک آواز بھیجی ہے بھی جنہاں نوں تو دسدا ہو کوئی ہور ہی اکھا نے وہ دے چار فکر میں تہاڈے نال ضرور سانجھا کردا ہاں ساجا نال سننے والا بن لو آہی نوں بن لو آہی نوں بن لو آ پیر بھی والا بن لو کوئی نہیں سارے ہی ہے ادھر جاؤ مہاراج کا شکرانہ ہے اور نال ساڈے باپو جی اتھوں دے مکھ سیوا دار اور جنے بھی گیانی وگیانی لوگ برہم گیانی لوگ آئے تو تہاڈی کرپا صدقہ اج مہاراج نے سور سنایا سانوں تے میری ماواں نوں پرنام ہے میرا بھنا نوں پرنام ہے بزرگاں نوں پرنام ہے اور ویراں ساریاں نوں سب جتھے والیاں نوں میرا بہت بہت پیار متھا ٹیکدے ہاں تہانوں سب گرو دے سنگھاں نوں اے مووی والے بھراواں نوں بڑی مہربانی بہت مہربانی بڑی مہربانی ਕਨਵਰ ਗਰੇਵਾਲ ਜੀ ਦਾ ਸਨਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਕਰ ਰਹੇ ਨੇ ਬੋਲੇ ਸੁਨੇਹਾ ਮੇਰੀ ਬਾਪੂ ਜੀ ਕੋਈ ਬੇਨਤੀ ਹੈ ਮੈਂ ਖਾੜਿਆਂ ਦੇ ਪੈਸੇ ਲੈਣਾ ਜੀ ਹਾਂ ਮੈਂ ਸਤਸੰਗ ਦੇ ਪੈਸੇ ਨਹੀਂ ਲੈਣੇ ਇਹ ਤਾਂ ਸਤਸੰਗ ਹੈ ਸੋ ਮੈਨੂੰ ਕੋਈ ਵੀ ਮਜ਼ਬੂਰੀ ਗਰੇਵਾਲ ਸਾਹਿਬ ਅਸੀਂ ਤੁਹਾਨੂੰ ਕੁਛ ਨਹੀਂ ਦੇ ਸਕਦੇ ਇਹ ਤਾਂ ਸਿਰਫ ਬਾਬਾ ਦੀਪ ਸਿੰਘ ਜੀ ਦੇ ਘਰ ਦੀਆਂ ਬਖਸ਼ਿਸ਼ਾਂ ਸਮਝ ਕੇ ਤੇ ਕੁਛ ਬਹੁਤ ਨੇ ਇਹ ਬਖਸ਼ਿਸ਼ ਹੀ ਆ ਬਸ ਤੁਸੀਂ ਇੱਥੇ ਤੁਸੀਂ ਸਾਥੀ ਕਹਿਣਾ ਹੁਣ ਤੁਸੀਂ ਸਾਨੂੰ ਵੀਰ ਜਿਹੜੀ ਸਾਡੀ ਦਾ ਵੀ ਤਿੰਨ ਚਾਰ ਵਾਰੀ ਕਹਿ ਕੇ ਲੈ ਲੈਂਦੇ ਆ ਹਾਂਜੀ ਤੇ ਮੈਂ ਤੁਹਾਡੇ ਨਾਲ ਸ਼ਰਤ ਲਾਈ ਕਹਿੰਦਾ ਮੈਨੂੰ ਭਾਵੇਂ 100 ਵਾਰੀ ਕਹੋ ਮੈਂ ਨਹੀਂ ਲੈਣੇ ਸਾਨੂੰ ਤੁਸੀਂ ਚਲੋ ਗੀਤ ਸੁਣਾਓ ਬਾਕੀ ਤਾਂ ਬਾਅਦ ਚ ਦੇਖਦੇ ਆ ਇਹ ਨਹੀਂ ਚਾਹੀਦਾ ਜੀ ਮੈਨੂੰ ਉਵੇਂ ਹੀ ਤੋਰਿਓ ਜੀ ਤੁਸੀਂ ਲੈ ਕੇ ਆਏ ਸੀ ਹਾਂ ਨਾ ਕਰੋ ਹਾਂ ਮੈਨੂੰ ਲੱਗਦਾ ਤਾਂ ਖਾੜਾ ਹੈ ਕੋਈ ਬਹੁਤ ਬਹੁਤ ਤੁਹਾਡਾ ਧੰਨਵਾਦ ਅਗਰਵਾਲ ਸਾਹਿਬ ਬਹੁਤ ਇੱਥੋਂ ਪੈਸੇ ਲਵਾਂਗੇ ਮੈਂ ਦੱਸਾਂ ਸਹੀ ਨਾ ਕੋਈ ਸਤਿ ਸ੍ਰੀ ਅਕਾਲ ਬਾਬੇ ਵਪਾਰੀ ਜ਼ਰੂਰ ਹੈ ਵਾਹ ਵਾਹ ਵਪਾਰੀ ਜ਼ਰੂਰ ਹੈ ਦੁਨੀਆ ਤੋਂ ਲੁੱਕ ਕੇ ਵਪਾਰ ਨਹੀਂ ਕਰਦੇ ਪਰ ਯਾਰ ਇੱਕ ਗੱਲ ਜ਼ਰੂਰ ਸਾਰੇ ਆਪਾਂ ਇਸ ਗੱਲ 'ਚ ਕਾਇਮ ਰਹਿਣਾ ਵੀ ਇੱਥੇ ਨਹੀਂ ਪੈਸੇ ਹੁੰਦੇ ਇੱਥੇ ਪੈਸੇ ਨਹੀਂ ਹੁੰਦੇ ਇਹੀ ਖਾੜਾ ਇਸੇ ਭਾਵੇਂ ਸਥਾਨ ਵੱਲੋਂ ਕਿਤੇ ਬਾਹਰ ਲੱਗਿਆ ਹੁੰਦਾ ਮਹਾਰਾਜ ਪ੍ਰਕਾਸ਼ ਨਾ ਹੁੰਦੇ ਤਾਂ ਮੈਂ ਲੈ ਜਾਣੇ ਸੀ ਮੈਂ ਲੈ ਲੈਣੇ ਸੀ ਬੜੀ ਇਮਾਨਦਾਰੀ ਨਾਲ ਕਹਿੰਦਾ ਕਿ ਲੈ ਲੈਣੇ ਸੀ ਪਰ ਜਿੱਥੇ ਮਹਾਰਾਜ ਪ੍ਰਕਾਸ਼ ਰਹਿਣਾ ਬਾਬੇ ਤਾਂ ਬਾਕੀ ਰੱਬ ਨੇ ਮੈਨੂੰ ਨਹੀਂ ਲੱਗਦਾ ਕੋਈ ਕਮੀ ਛੱਡੀ ਹੈ ਕਿ ਮੇਰੇ ਵਰਗਾ ਬੰਦਾ ਹੁਣ ਕਵੇ ਕਿ ਇੱਥੋਂ ਵੀ ਲੈ ਜਾ ਇੱਥੋਂ ਵੀ ਲੈ ਜਾ ਇੱਥੋਂ ਵੀ ਲੈ ਜਾ ਮੀਂਹ ਪਾ ਰੱਖਿਆ ਮਹਾਰਾਜ ਸੱਚੀ ਰੱਬ ਨੇ ਤਾਂ ਹੀ ਕਹਿੰਦਾ ਇਹ ਇਮਤਿਹਾਨ ਹੈ ਇਹ ਕਿਰਪਾ ਨਹੀਂ ਹੈ ਆਹ ਜਿਹੜੇ ਇੱਦਾਂ ਵੀ ਲਿਫਾਫਿਆਂ 'ਚੋਂ ਆਉਂਦੇ ਆ ਨਾ ਬਾਪੂ ਹੁਣੀ ਐਂ ਥੱਲੇ ਰੱਖ ਦਿੰਦੇ ਵੀ ਲੈ ਜੀ ਤਾਂ ਇਹ ਤੋਂ ਡਰ ਲੱਗਦਾ ਵੀ ਨਹੀਂ ਬਾਬਾ ਨਹੀਂ ਨਹੀਂ ਇਹ ਗਲਤੀ ਨਾ ਕਰਵਾਈ ਸਾਥੋਂ ਕਿ ਅਸੀਂ ਗੁਰੂ ਦੀ ਤਾਬਿਆਂ 'ਚ ਬਹਿ ਕੇ ਸਾਨੂੰ ਮਹਾਰਾਜ ਗਵਾਵੇ ਕਿਤੇ ਵੀ ਦੁਨੀਆ ਜਹਾਨ ਜਿੱਥੇ ਮਹਾਰਾਜ ਆਪ ਹਾਜ਼ਰ ਨੇ ਅਤੇ ਬਾਬੇ ਉਹ ਉੱਥੋਂ ਮੈਨੂੰ ਲੱਗਦਾ ਕਿ ਇਕੱਲਾ ਸੰਗੀਤ ਬਸ ਇਕੱਲਾ ਪ੍ਰੇਮ ਹੈ ਅਤੇ ਪ੍ਰੇਮ ਮਹਾਰਾਜ ਦਾ ਮੈਂ ਸ਼ੁਕਰ ਕਰਦਾ ਬੜੀ ਪਿਆਰ ਨਾਲ ਬੇਨਤੀ ਹੈ ਪੈਸਾ ਇਨਸਾਨ ਦਿੰਦਾ ਇਨਸਾਨ ਲੈਂਦਾ ਪਰ ਇਹ ਖਜ਼ਾਨਾ ਅੱਜ ਦੇ ਦਿਨ ਬਾਬਾ ਦੀਪ ਸਿੰਘ ਜੀ ਦੇ ਰਹੇ ਆ ਇਹ ਕੋਈ ਇਨਸਾਨ ਨਹੀਂ ਦੇ ਰਿਹਾ ਨਾ ਇਹ ਪੈਸਾ ਹੈ ਇਹ ਖਜ਼ਾਨਾ ਆ ਜੇ ਜਦੋਂ ਬਾਬਾ ਦੀਪ ਸਿੰਘ ਜੀ ਦੇ ਰਹਿਮਤ ਦਾ ਖਜ਼ਾਨਾ ਕਿਤੇ ਵੀ ਜਾਂਦਾ ਨਾ ਸਤਸੰਗਤ ਜੀ ਚਾਹੇ ਉਹ 1 ਰੁਪਈਆ ਅਤੇ ਚਾਹੇ 100 ਰੁਪਈਆ ਮੇਰਾ ਖਿਆਲ ਹੈ ਕਿ ਉੱਥੇ
ਤੰਦਰੁਸਤੀ ਚੜ੍ਹਦੀ ਕਲਾ ਤੇ ਨਾਮ ਦੀਆਂ ਦਾਤਾਂ ਜੋ ਹੁਣੇ ਹੁਣੇ ਸਾਰੀ ਸੰਗਤ ਨੂੰ ਵਾਹਿਗੁਰੂ ਸ਼ਬਦ ਦੇ ਨਾਲ ਭਰਪੂਰ ਕਰਕੇ ਕਨਵਰ ਗਰੇਵਾਲ ਜੀ ਨੇ ਕੀਤਾ ਸੰਗਤ ਨੂੰ ਇਹ ਤੁਸੀਂ ਆਪੇ ਆਪ ਦੇਖ ਲਓ ਕਿ ਇਹਨਾਂ 'ਤੇ ਬਾਬਾ ਦੀਪ ਸਿੰਘ ਜੀ ਦੀ ਸਤਿਗੁਰ ਦੀ ਇਹਨਾਂ ਦੇ ਮੁਰਸ਼ਿਦ ਦੀ ਕਿੰਨੀ ਕਿਰਪਾ ਆ ਇਹ ਇੱਕ ਇਨਸਾਨ ਰਣਜੀਤ ਸਿੰਘ ਇਨਸਾਨ ਨਹੀਂ ਕੁਛ ਦੇ ਰਿਹਾ ਕੀ ਦੇ ਸਕਦਾ ਹੈ ਇੰਨਾ ਤੁਸੀਂ ਕੀ ਕਿਰਪਾ ਕੀਤੀ ਹੈ ਕੋਈ ਦੇ ਸਕਦਾ ਵਾਹਿਗੁਰੂ ਦਾ ਕੋਈ ਮੁਲਕ ਨਾ ਕੋਈ ਕਰ ਸਕਦਾ ਨਾ ਕਰਵਾ ਸਕਦਾ ਇਹ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਹੈ ਬਖਸ਼ਿਸ਼ ਹੈ ਸੋ ਮੇਰਾ ਤਰਲਾ ਹੀ ਹੈ ਫਕੀਰ ਦਾ ਇੱਕ ਸਾਧੂ ਦਾ ਕਿ ਇਹਨੂੰ ਨਾ ਮੋੜੋ ਅੱਜ ਖੁਸ਼ੀਆਂ ਭਰਿਆ ਦਿਨ ਹੈ ਅਤੇ ਉਹ ਸੁਣਾ ਦਿਓ ਹੁਣ ਆਖਰੀ ਜਿਹੜੀ ਗੱਲ ਹੈ ਤੁਸੀਂ ਸੁਣਾਉਣ ਲੱਗੇ ਸੀ ਅਤੇ ਇਹ ਪ੍ਰਸ਼ਾਦ ਸਾਰਾ ਮੇਰੇ ਨੰਨੇ ਮੁੰਡੇ ਭੈਣ ਭਰਾਵਾਂ ਲਈ ਬੱਚਿਆਂ ਲਈ ਲੈ ਕੇ ਜਾਣਾ ਇਹ ਬਾਬਾ ਦੀਪ ਸਿੰਘ ਜੀ ਦੇ ਰਹੇ ਆ ਨਾ ਕਿ ਕੋਈ ਇਨਸਾਨ ਰਣਜੀਤ ਸਿੰਘ ਦੇ ਰਿਹਾ ਹੈ ਇਹ ਬਾਬਾ ਦੀਪ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹੇ ਆ ਸੋ ਇੰਨੀ ਬੇਨਤੀ ਜਿਹੜਾ ਤਰਲਾ ਨਾ ਗਰੇਵਾਲ ਜੀ ਤੁਸੀਂ ਜ਼ਰੂਰ ਮਨਜ਼ੂਰ ਕਰਨਾ ਬੜੀ ਸ਼ੁੱਧ ਆਤਮਾ ਆ ਤੁਹਾਡੀ ਅਤੇ ਬਸ ਮੈਂ ਉਸ ਸ਼ੁੱਧ ਆਤਮਾ ਨੂੰ ਨਮਸਕਾਰ ਕਰਦਾ ਅਤੇ ਮੈਂ ਬੇਨਤੀ ਕਰਦਾ ਕਿ ਇਹ ਜ਼ਰੂਰ ਮਾਣ ਜਿਹੜਾ ਗਰੀਬ ਦਾ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਣਾ ਦਿਓ ਇੱਕ ਰਹਿਮਤ ਕਰ ਦਿਓ
ਬੜਾ ਖਾਰੂ ਪਾਇਆ ਏ ਉਹ ਬੜਾ ਖਾਰੂ ਪਾਇਆ ਏ ਵੇ ਕੁੱਟ ਤਬਲੇ ਹੱਥਾਂ ਨੇ ਉਹ ਬੜਾ ਖਾਰੂ ਪਾਇਆ ਏ ਵੇ ਕੁੱਟ ਤਬਲੇ ਹੱਥਾਂ ਨੇ ਜਿੰਨਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ ਜਗਦੇ ਰਹੇ ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ ਰਹੇ ਚਾਰੇ ਪਾਸੇ ਹਨੇਰਾ ਸੀ ਕੁਝ ਦੀਵੇ ਜਗਦੇ ਰਹੇ ਇਹ ਦੁਨੀਆ ਲੱਭਦੀ ਉਹਨਾਂ ਨੂੰ ਜਿਹੜੇ ਖੁਦ ਨੂੰ ਲੱਭਦੇ ਰਹੇ ਉਹ ਜਿਹੜੇ ਖੁਦ ਨੂੰ ਲੱਭਦੇ Thank you.
واہِ گرو واہِ گرو
فیر شکرانا سچے پاشا دا مہاراج جیاں دا اور سو وڈیاں دا حدیباں دا قدرداناں دا ماواں دا پہناں دا بزرگاں دا میرے ویراں دا چھوٹے بچیاں دا سب مووی والے دا اس دربار دے سارے سیوا داراں دا اور میرے پیارے ویر بابا سردار گلاب سنگھ ہوراں دا اور جنے بھی سنت مہاپرش ایتھے آئے سب جنہوں نے سانو آشیرواد دتا ہے سنگیت نو مان دتا سو تڑا سارے دا بہت بہت دھنواد بہت بہت دھنواد واہگرو جی کا خالصہ واہگرو جی کی فتح اے سن پنجاب دی دیشاں بدیشاں دی گونج دی آواز ਪਰ ਇਹ ਬਕਾਇਦਾ ਹੀ ਅੱਜ ਜਿਹੜਾ ਵਾਹਿਗੁਰੂ ਗੁਰਸ਼ ਮੰਤਰ ਦਾ ਮੀਂਹ ਪਿਆ ਹੈ ਇਹਦੇ ਨਾਲ ਸਾਡੇ ਸਾਰਿਆਂ ਦੇ ਕਸ਼ਟ ਨਿਵਾਰ ਹੋ ਗਏ ਵਾਹਿਗੁਰੂ ਦੀ ਬੜੀ ਕਿਰਪਾ ਹੋਈ ਹੈ ਕਰੇਵਾਲ ਜੀ